मित्र सैन मीत दा कहानी संग्रह लाम दी कहानी है। ठोस सबूत। जंगीर सिंह वर्गा ही सीधा साधा सी उदा केस, ना गवाहां दे बयानां च कोई विंगवल, ना कोई कानूनी उलझण। बहस सुनदिया सुनदिया मीतपाल नूं मुलजम नूं सज़ा सुनाउण दा मन बनाउण च कोई दिक्कत महसूस नहीं सी हुई, पर उस संत सुभा दा आदमी ने पता नहीं की टूणा कराया सी। जदों भी उहदे फैसले दा वक्त आउंदा कोई ना कोई अजीब घटना घट जांदी। जज हुंदिया भी मीतपाल अपने आप नूं मुलजम समझण लगदा ते उहदी जुबान जंगीर नूं मुलजम कहण तों थथलाउण लगदी। फैसले लई रखी है चौथी तरीक सी। होर टाल मटोल मैजिस्ट्रेट की शोहरत नूं धब्बा ला सकदी सी। अदालत लगदिया ही उहने जंगीर सिंह वाली मिसल चुकी, फैसला सुनाउण लई उन्हों हाक मरवा के मिसल दे वरके इधर उधर करन लगा। बड़ी सधारण जी कहानी सी। चार जवाकों के बाप कोल केवल 3 एकड़ जमीन सी। पहला मापिया दी ते फिर अपनी कबीलदारी का भार ढोंदा ढोंदा हंभ गया सी। कदे छोटी भैन का विआह, मसा मसा जम्मे की छुट्टी, ते कदे विचकारली भांजी की छक, कदे हड़, कदे बीज, कदे खादा, कदे मामले। मुंडा छोटा सी ते जमीन थोड़ी, ना सीरी रख सकदा, ना मोटर लगवा सकता, ना ट्रैक्टर खरीद सकता, कदे इंजन लई तेल, कदे ट्रैक्टर का किराया, कंबाइन की वढ़ाई, हर वार आड़तियां दी वही का नवा वर्का काला हुंदा। वड्डी धी दे छिले ते छोटी दी छूछक ने तां उहदा धुआं ही कढ दिता। बिना जमीन गहने किराए आड़तियां ने धेला ना दिता। डुबदे जंगीर नूं बदल के आए नवें पटवारी ने तिनके का सहारा बन के बचा लिया। वह पटवारी घट ते लोगों नूं बाहरले मुल्क भेजण दा काम ज़्यादा करदा है। जिहड़े पिंड भी जांदा अद्धा पिंड बाहर नूं तोर दिंदा। किसी नूं अमरीका, किसी नूं कनेडा, किसी नूं ईरान। कई कख तो लख हो गए। जंगीर दे कागज़ पत्र फरोल के भरन गए जंगीर नूं। उहने एक दिन समझाया, कानू भौ नाल टक्करा मारदा है, 2 साल भी बाहर ला लए तां वारे न्यारे हो जाणगे, नाले जमीनां छुट जाणगियां, नाले कर्जा लै जो। जंगीर दे खाने पै गई। जमीन चो तो 2 वक्त की रोटी भी नसीब नहीं होंदी, तो इत्थे शरीकां तो डरदा दिहाड़ी भी नहीं कर सकता, तो बाहरले मुल्क च चाहे किसी दियां टटियां चुकदे रहो, किहड़ा किसी ने देखण आउणा। लीबिया जाण दा 15,000 लगदा सी, कर्जा लैके भी 10,000 तो वध देण नूं तैयार नहीं सी। इह वी पुराणा लिहाज करके, नहीं तां दाड़ी नालों मुछां वड्डियां होईयां पईयां सी। बाकी दा जिम्मा पटवारी ने लिया तां काम बणिया। उहदा बैंक वालिआं नाल खाण पीण सी, आपे मझां खरीदण लई कर्जा मंजूर करा देगा। 5,000 दी नौकरी दे सुफने लैंदा जंगीर धड़ा धड़ खाली कागज़ां ते अंगूठे लाउंदा रिहा। पटवारी किसी नूं 5 देवे जां 50, उहने कदे नहीं पुछिआ। 7 दी थां 5,000 घर लिआया। पटवारी उहनूं रब वर्गा लगा सी। लीबिया दी थां जदों काबुल दीआं जेलां च धक्के खा के उह घर मुड़िआ तां उहनूं अपनी देश दी पुलिस ने घेर लिआ। जे ट्रैवल एजेंटा ने जंगीर सिंह नाल धोखा किया सी तां जंगीर सिंह ने बैंक नाल कर्जा लैण समय जिहड़ी जमाबंदी कागजां नाल लाई गई सी उस मुताबक जंगीर जमीन दा बेदाग मालक सी। असलियत यह सी कि उहदी जमाबंदी रहण दे इंतकालां नाल सूई होई पई सी, ते मझां खरीदण दीआं रसीदां दी जाली। इस तरह उहने बैंक नूं ठग्गिया सी। किसी भी ढंग नाल पैसे मुड़दे नज़र आउंदे तां शायद बैंक वाले परचा दर्ज कराउंदे। जदों झूठियां रिपोर्टां करन करके जंगीर दे बराबर खलोण दा खतरा दिसण लगा तां उहनां नूं इह कदम चुकणा पिया। अपने पाले तों डरदिआं ने गवाहियां भी वध चढ़ के दित्तियां। अपनी सफाई लई जंगीर सिंह कोल इक रट सी। कागज़ां पत्रां दा पटवारी नूं पता सी। उह तां उहदे विश्वास च अन्ना होया अंगूठे ते अंगूठा लाउंदा रिहा। सगों उहदा 2,000 बैंक वालिआं ने खाधा सी। कागजी सबूत उस कोल इक भी नहीं सी। जबानी गल्लां दी कानून दी नज़र च कोई अहमियत नहीं। जंगीर सिंह नूं उड़ीकदा मीतपाल सोच रिहा सी, चंगा हुंदा जे उह पहले दिन ही फैसला सुना दिंदा। इन्ने दिन मानसिक तनाव च तां ना रहना पैंदा। उस दिन उहने किसे होर फैसले नूं तरजीह दित्ती सी। दोवें पार्टियां तकड़ियां सी। उस दिन फैसला ना सुणाउंदा तां किसे पासिओं दी दबाव पै सकदा सी। अगले दिन देश दे मुखी दे खिलाफ पड़ताल कर रही पार्लीमानी कमेटी दी रिपोर्ट वड्डियां वड्डियां सुरखियां च छपी सी। मुखी ते उहदे सहयोगियां नूं 64 करोड़ डकारन दे दोष तों बाइज्जत बरी कर दिता गया सी। रिपोर्ट पढ़दिआं अखबार दे छपे काले अखर छाई माई हो जांदे। उहनां दी थां 2 अक्स अखां अगे आ खड़ोंदे।
ਪਹਿਲਾਂ ਸੀ ਹੱਟੇ ਕੱਟੇ ਚਿੱਟ ਕੱਪੜੀਏ ਦੇਸ਼ ਦੇ ਮੁਖੀ ਦਾ, ਜਿਹੜਾ 45 ਦਾ ਹੋ ਕੇ 35 ਦਾ ਲੱਗਦਾ ਸੀ। ਦੂਜਾ ਸੀ ਮਾੜਚੂ ਜੇ ਅੰਦਰ ਧੱਸੀਆਂ ਅੱਖਾਂ ਵਾਲੇ ਜੰਗੀਰ ਦਾ, ਜਿਹੜਾ 45 ਦਾ ਹੋ ਕੇ 65 ਦਾ ਲੱਗਦਾ ਸੀ। ਦੋਵਾਂ 'ਚ ਜ਼ਮੀਨ ਅਸਮਾਨ ਦਾ ਫਰਕ ਸੀ। ਇੱਕ ਨੂੰ ਵਿਰਾਸਤ ਵਿੱਚ ਹਕੂਮਤ ਮਿਲੀ ਸੀ, ਦੂਜੇ ਨੂੰ ਭੁੱਖ ਨੰਗ। ਪਹਿਲੇ ਨੂੰ ਆਪਣੇ ਖਿਲਾਫ਼ ਪੜਤਾਲ ਕਰਨ ਵਾਲੇ ਜੱਜਾਂ ਦੀ ਚੋਣ ਕਰਨ ਦਾ ਸੰਵਿਧਾਨਕ ਹੱਕ ਹਾਸਲ ਸੀ, ਦੂਜੇ ਨੂੰ ਇਹ ਵੀ ਨਹੀਂ ਸੀ ਪਤਾ ਕਿ ਜੱਜ ਦੀ ਕੋਠੀ ਨੂੰ ਕਿਹੜਾ ਰਾਹ ਜਾਂਦਾ ਹੈ। ਪਹਿਲੇ ਕੋਲ ਇਸ ਹੱਕ ਨੂੰ ਸੁਚੱਜੇ ਢੰਗ ਨਾਲ ਵਰਤਣ ਲਈ ਤੌਰ ਤਰੀਕੇ ਦੱਸਣ ਦੀ ਮਾਹਿਰਾਂ ਦੀ ਵੱਡੀ ਕਤਾਰ ਸੀ ਅਤੇ ਦੂਜੇ ਕੋਲ ਰੱਬ ਦੇ ਭਰੋਸਾ ਰੱਖਣ ਵਾਲੇ ਭਗਤਾਂ ਦੀ। ਪਹਿਲੇ ਨੇ ਮਾਹਿਰਾਂ ਦੀ ਸਲਾਹ 'ਤੇ ਆਪਣੇ ਠੁੰਮਣੇ ਦੇ ਸਹਾਰੇ ਖੜ੍ਹੇ ਚਹੇਤਿਆਂ ਨੂੰ ਚੁਣ ਚੁਣ ਜੱਜਾਂ ਦੀਆਂ ਕੁਰਸੀਆਂ 'ਤੇ ਬਿਠਾਇਆ। ਮੁਖੀ ਨੂੰ ਚਿੱਟਾ ਦੁੱਧ ਸਾਬਤ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਲਾਉਣਾ ਉਹਨਾਂ ਦਾ ਪਹਿਲਾ ਫਰਜ਼ ਸੀ। ਦੂਜੇ ਨੂੰ ਮਾਲਾ ਦੇ ਮਣ ਕੇ ਫੇਰਨ ਤੋਂ ਬਿਨਾਂ ਕੁਝ ਵੀ ਪਤਾ ਨਹੀਂ ਸੀ। ਮੁਖੀ ਦੇ ਗਵਾਹ ਮੁਖੀ ਦੇ ਘਪਲੇ 'ਚ ਸ਼ਾਮਲ ਸਨ ਅਤੇ ਜੰਗੀਰ ਸਿੰਘ ਦੇ ਗਵਾਹ ਜੰਗੀਰ ਸਿੰਘ ਦੇ ਘਪਲੇ 'ਚ। ਪਹਿਲਿਆਂ ਨੇ ਆਪਣੀਆਂ ਕੁਰਸੀਆਂ ਬਚਾਉਣ ਲਈ ਮੁਖੀ ਦੇ ਹੱਕ 'ਚ ਬੋਲਣਾ ਸੀ ਅਤੇ ਦੂਜਿਆਂ ਨੇ ਆਪਣੀਆਂ ਗਲਤੀਆਂ ਛੁਪਾਉਣ ਲਈ ਜੰਗੀਰ ਦੇ ਖਿਲਾਫ਼। ਦੂਜੇ ਦੇ ਖਿਲਾਫ਼ ਬੋਲਣ ਵਾਲੀਆਂ ਮਿਸਲਾਂ ਦੇ ਢਿੱਡ ਭਰਨ ਲਈ ਥਾਣੇਦਾਰ ਨੇ ਡੰਡੇ ਦੀ ਸਹਾਇਤਾ ਨਾਲ ਜੰਗੀਰ ਤੋਂ ਮਨ ਮਰਜ਼ੀ ਦੇ ਕਾਗਜ਼ਾਂ 'ਤੇ ਅੰਗੂਠੇ ਲਗਵਾਏ ਸਨ। ਪਹਿਲੇ ਖਿਲਾਫ਼ ਬੋਲਣ ਵਾਲੀਆਂ ਮਿਸਲਾਂ ਨੂੰ ਗੁੰਮ ਕਰਨ ਵਾਲਿਆਂ ਨੂੰ ਸਜ਼ਾ ਦੀ ਥਾਂ ਇਨਾਮ ਦੀ ਤਵੱਕੋ ਸੀ। ਪਹਿਲੇ ਕੋਲ ਆਪਣੇ ਖਿਲਾਫ਼ ਬੋਲਣ ਵਾਲਿਆਂ ਨੂੰ ਚੁੱਪ ਕਰਾਉਣ ਲਈ ਬੁਰਕੀਆਂ ਦਾ ਢੇਰ ਸੀ, ਬੁਰਕੀਆਂ ਨੂੰ ਨੱਕ ਮਾਰਨ ਵਾਲਿਆਂ ਲਈ ਸ਼ਿਕਾਰੀ ਕੁੱਤੇ, ਕਿਸੇ ਪਿੱਛੇ ਰਾਹ, ਕਿਸੇ ਪਿੱਛੇ ਇਨਕਮ ਟੈਕਸ, ਕਿਸੇ ਪਿੱਛੇ ਵਿਦੇਸ਼ੀ ਮੁਦਰਾ ਐਕਟ, ਦੇਸੀ ਵਿਦੇਸ਼ੀ ਮਿੱਤਰਾਂ ਦੀ ਸਹਾਇਤਾ ਨਾਲ ਅਗਨੀ ਪ੍ਰੀਖਿਆ ਵਿੱਚੋਂ ਕੁੰਦਨ ਬਣ ਕੇ ਨਿਕਲਣਾ ਪਹਿਲੇ ਲਈ ਮਾਮੂਲੀ ਗੱਲ ਸੀ। ਜੰਗੀਰ ਸਿੰਘ ਨੇ ਸ਼ਾਇਦ ਪਹਿਲੀ ਵਾਰ ਕਚਹਿਰੀ ਦੇਖੀ ਸੀ। ਅਦਾਲਤ 'ਚ ਵੜਦਿਆਂ ਹੀ ਉਹ ਗਵਾਚੀ ਗਾਂ ਵਾਂਗ ਭਵੱਤਰ ਜਾਂਦਾ, ਜੁੱਤੀ ਬਾਹਰ ਹੀ ਲਾਹ ਹੁੰਦਾ, ਹੱਥ ਜੋੜ ਕੇ ਬੈਠਦਾ, ਮੂੰਹ 'ਚ ਕਿਸੇ ਮੰਤਰ ਦਾ ਪਾਠ ਕਰਦਾ। ਉਹਨੂੰ ਪੱਕਾ ਯਕੀਨ ਸੀ ਜੱਜ ਤਾਂ ਰੱਬ ਦਾ ਰੂਪ ਹੁੰਦਾ, ਦੁੱਧ ਨੂੰ ਦੁੱਧ, ਪਾਣੀ ਨੂੰ ਪਾਣੀ ਨਿਤਾਰਦਾ। ਬੜੀਆਂ ਸਧਰਾਂ ਨਾਲ ਉਹ ਮੀਤਪਾਲ ਵੱਲ ਤੱਕਦਾ, ਉਹਦੀਆਂ ਅੱਖਾਂ ਜਿਵੇਂ ਤਰਲਾ ਲੈ ਕੇ ਆਖਦੀਆਂ, ਤੂੰ ਇਨਸਾਫ਼ ਦੀ ਕੁਰਸੀ 'ਤੇ ਬੈਠਾ ਸਭ ਕੁਝ ਦੇਖ ਰਿਹਾ, ਮੈਂ ਬੇਕਸੂਰ ਹਾਂ। ਉਸ ਦਿਨ ਬੇਕਸੂਰ ਨੂੰ ਮੀਤਪਾਲ ਕਸੂਰਵਾਰ ਨਹੀਂ ਸੀ ਠਹਿਰਾ ਸਕਿਆ। ਸੋਚਦਾ ਰਿਹਾ ਜੀ 64 ਕਰੋੜ ਨਾਲ ਦੇਸ਼ ਦੇ ਖਜ਼ਾਨੇ ਨੂੰ ਕੋਈ ਘਾਟਾ ਨਹੀਂ ਪਿਆ ਅਤੇ ਇਸ ਗਰੀਬ ਦੇ 6400 ਨਾਲ ਕਿਹੜਾ ਦਿਵਾਲਾ ਨਿਕਲ ਜਾਣਾ। ਫੈਸਲੇ ਲਈ ਹੋਰ ਤਾਰੀਖ ਦੇਣ ਲਈ ਉਹ ਮਜਬੂਰ ਸੀ। ਅਗਲੇ ਦਿਨਾਂ 'ਚ ਉਹ ਵਿਜੀਲੈਂਸ ਜੱਜ ਦੇ ਕੰਮਾਂ 'ਚ ਰੁੱਝਿਆ ਰਿਹਾ। ਉਹਨਾਂ ਦਾ ਫੋਨ ਆਇਆ ਸੀ, ਲੱਖ ਕੋਸ਼ਿਸ਼ ਕਰਨ 'ਤੇ ਵੀ ਉਹਨਾਂ ਦੀ ਲਾਡਲੀ ਧੀ ਨੂੰ ਕਿਸੇ ਵੀ ਮੈਡੀਕਲ ਕਾਲਜ 'ਚ ਦਾਖਲਾ ਨਹੀਂ ਸੀ ਮਿਲਿਆ। ਹੁਣ ਇੱਕੋ ਹੱਲ ਸੀ, ਮੀਤਪਾਲ ਉਹਨਾਂ ਦੀ ਸਹਾਇਤਾ ਕਰ ਸਕਦਾ ਸੀ। ਇਸ ਸ਼ਹਿਰ 'ਚ ਵੀ ਇੱਕ ਮੈਡੀਕਲ ਕਾਲਜ ਸੀ, ਪ੍ਰਬੰਧਕੀ ਕਮੇਟੀ ਦੇ ਪ੍ਰਧਾਨ ਕੋਲ 5 ਸੀਟਾਂ ਰੱਖਦੀਆਂ ਸਨ, ਉਹ ਜਿਹਨੂੰ ਮਰਜ਼ੀ ਦਾਖਲਾ ਦਵਾ ਦੇਵੇ। ਮੀਤਪਾਲ ਦੇ ਪਹਿਲੇ ਸੁਨੇਹੇ 'ਤੇ ਪ੍ਰਧਾਨ ਭੱਜਾ ਆਇਆ, ਗੋਲੀ ਕਿਹਦੀ, ਗਹਿਣੇ ਕਿਹਦੇ, ਇਹ ਤਾਂ ਕੀ, ਜੇ ਹੁਕਮ ਹੋਵੇ ਤਾਂ ਸਾਰਾ ਕਾਲਜ ਉਹਨਾਂ ਦੇ ਬੱਚਿਆਂ ਨਾਲ ਭਰ ਸਕਦਾ। ਪ੍ਰਧਾਨ ਦੀ ਹਾਂ 'ਤੇ ਮੀਤਪਾਲ ਬੜਾ ਖੁਸ਼ ਹੋਇਆ, ਜੱਜ 'ਤੇ ਬੜਾ ਅਹਿਸਾਨ ਹੋਣ ਲੱਗਾ ਸੀ। ਸ਼ਰਮੋ ਸ਼ਰਮੀ ਉਹਨੂੰ ਮੀਤਪਾਲ ਦੇ ਖਿਲਾਫ਼ ਚੱਲਦੀ ਇਨਕੁਆਇਰੀ ਫਾਈਲ ਕਰਨੀ ਪੈਂਦੀ ਹੈ। ਠੀਕ ਹੈ, ਇੰਪਰੂਵਮੈਂਟ ਟਰੱਸਟ ਦੇ ਪਲਾਟਾਂ ਦੀ ਕੀਮਤ ਲੱਖਾਂ 'ਚ ਹੈ, ਪਰ ਉਹਨੇ ਪਲਾਟ ਸਾਰੀਆਂ ਕਾਨੂੰਨੀ ਫਾਰਮੈਲਿਟੀਆਂ ਪੂਰੀਆਂ ਕਰਕੇ ਲਿਆ। ਇਹਦਾ ਕਿਸੇ ਕੋਲ ਕੀ ਸਬੂਤ ਹੈ ਕਿ ਉਹਨੇ ਟਰੱਸਟ ਦੇ ਚੇਅਰਮੈਨ ਦੇ ਕਿਸੇ ਰਿਸ਼ਤੇਦਾਰ ਨੂੰ ਕਿਸੇ ਕੇਸ ਵਿੱਚ ਫਾਇਦਾ ਪਹੁੰਚਾਇਆ? ਵਿਦਾ ਹੁੰਦੇ ਪ੍ਰਧਾਨ ਨੇ ਜਦੋਂ ਇੱਕ ਛੋਟੀ ਜਿਹੀ ਸਿਫਾਰਿਸ਼ ਕੀਤੀ ਤਾਂ ਇੱਕ ਵਾਰ ਤਾਂ ਮੀਤਪਾਲ ਦਾ ਸਿਰ ਚਕਰਾ ਗਿਆ। ਉਹਦੇ ਜਵਾਈ ਦਾ ਮੁਕੱਦਮਾ ਮੀਤਪਾਲ ਦੀ ਅਦਾਲਤ 'ਚ ਚੱਲਦਾ ਸੀ, 10 ਸਾਲਾਂ ਤੋਂ ਲਟਕ ਰਿਹਾ ਸੀ। ਮੀਤਪਾਲ ਦੀ ਕਿਰਪਾ ਹੋ ਜਾਏ ਤਾਂ 84 ਦੇ ਗੇਟ 'ਚੋਂ ਨਿਕਲ ਜਾਏ। ਮੀਤਪਾਲ ਨੇ ਪ੍ਰਧਾਨ ਦੇ ਜਵਾਈ ਦੀ ਮਿਸਲ ਘੋਖੀ। ਜਦੋਂ ਕਾਕਾ ਜੀ ਨੇ ਕਰਜ਼ਾ ਲਿਆ ਉਦੋਂ ਹੁਕਮਰਾਨ ਪਾਰਟੀ ਵਿੱਚ ਪ੍ਰਧਾਨ ਜੀ ਦੀ ਪੂਰੀ ਚੜ੍ਹਤ ਸੀ। ਉਹਦੇ ਮਿੱਤਰ ਮੰਤਰੀਆਂ ਨੇ ਕਰਜ਼ਿਆਂ ਦੇ ਖੁੱਲ੍ਹੇ ਗੱਫੇ ਵੰਡੇ। ਇੱਕ ਗੱਫਾ ਉਹਨਾਂ ਦੇ ਹੱਥ ਵੀ ਆਇਆ, ਪੂਰੇ 50 ਲੱਖ ਦਾ, ਅਤੇ ਕੀੜੇ ਮਾਰ ਦਵਾਈਆਂ ਦੇ ਕਾਰਖਾਨੇ ਲਈ। ਕਾਰਖਾਨੇ ਨੇ ਖੇਤੀਬਾੜੀ ਨੂੰ ਫਾਇਦਾ ਪਹੁੰਚਾਉਣਾ ਸੀ, ਇਸ ਲਈ 1/4 ਹਿੱਸਾ ਸਬਸਿਡੀ ਸੀ। ਸਰਦਾਰ ਜੀ ਨੇ ਕਾਰਖਾਨਾ ਉਸਾਰਿਆ, ਨਾ ਕੱਚਾ ਮਾਲ ਖਰੀਦਿਆ, ਨਾ ਉਤਪਾਦਨ ਸ਼ੁਰੂ ਕੀਤਾ, ਕਾਗਜ਼ੀ ਕਾਰਵਾਈ ਕਰਕੇ ਘਾਟਾ ਦਿਖਾਤਾ, ਹਿਸਾਬ ਬਰਾਬਰ ਕਰਤਾ। ਆਪਣੀ ਸਰਕਾਰ ਰਹਿੰਦੀ ਤਾਂ ਕਰਜ਼ਾ ਮਾਫ਼ ਕਰਾ ਲੈਂਦੇ, ਉਹ ਆਮ ਵਾਂਗ ਦੂਜੇ ਸਾਲ ਹੀ ਟੁੱਟ ਗਈ। ਵਿਰੋਧੀ ਕਦੋਂ ਛੱਡਦੇ ਆ? ਉਹਨਾਂ ਪ੍ਰਧਾਨ ਨੂੰ ਜਲੀਲ ਕਰਨ ਲਈ ਜਵਾਈ ਨੂੰ ਕਚਹਿਰੀ ਲਿਆ। ਅੱਜ ਕੱਲ੍ਹ ਪ੍ਰਧਾਨ ਜੀ ਦੀ ਨਵੀਂ ਸਰਕਾਰ ਨਾਲ ਵੀ ਠੀਕ ਹੈ, ਇਸੇ ਲਈ 10 ਸਾਲਾਂ 'ਚ ਇੱਕ ਵੀ ਗਵਾਹ ਗਵਾਹੀ ਦੇਣ ਨਹੀਂ ਆਇਆ। ਉਂਝ ਵੀ ਕੁਝ ਗਵਾਹ ਰਿਟਾਇਰ ਹੋ ਕੇ ਘਰੋਂ ਘਰ ਹੀ ਚਲੇ ਗਏ, ਬਾਕੀ ਤਰੱਕੀਆਂ ਕਰ ਕਰ ਵੱਡੇ ਅਹੁਦਿਆਂ 'ਤੇ ਪੁੱਜ ਗਏ। ਮੈਜਿਸਟਰੇਟ ਦੀ ਕਚਹਿਰੀ 'ਚ ਖੜੋ ਕੇ ਵਕੀਲਾਂ ਦੇ ਊਟ ਪਟਾਂਗ ਸਵਾਲਾਂ ਦਾ ਜਵਾਬ ਦੇਣਾ ਉਹਨਾਂ ਦੀ ਸ਼ਾਨ ਦੇ ਖਿਲਾਫ਼ ਸੀ। ਇਹ ਕੰਮ ਮੀਤਪਾਲ ਲਈ ਔਖਾ ਨਹੀਂ ਸੀ, ਉਹਦੀ ਅਦਾਲਤ ਵਿੱਚ ਇਹ ਸਭ ਤੋਂ ਪੁਰਾਣਾ ਕੇਸ ਸੀ।
ਹਾਈ ਕੋਰਟ ਤਾਂ ਆਖਦਾ ਕਿ ਜੇ ਕੋਈ ਕੇਸ 3 ਸਾਲ ਵੀ ਪੁਰਾਣਾ ਹੋ ਜਾਏ ਤਾਂ ਵੀ ਗਵਾਹੀਆਂ ਬੰਦ ਕਰਕੇ ਕੇਸ ਦਾ ਫੈਸਲਾ ਕਰ ਦਿਓ। ਇਹ ਤਾਂ 10 ਸਾਲ ਪੁਰਾਣਾ ਸੀ। ਜੇ 50 ਲੱਖ ਦਾ ਮਾਮਲਾ ਨਾ ਹੁੰਦਾ ਤਾਂ ਕਾਕਾ ਜੀ ਕਦੋਂ ਦੇ ਬਰੀ ਹੋ ਗਏ ਹੁੰਦੇ। ਵੱਡੀ ਰਕਮ ਤੋਂ ਡਰਦਿਆਂ ਕਿਸੇ ਮੈਜਿਸਟਰੇਟ ਨੇ ਗਵਾਹੀਆਂ ਬੰਦ ਕਰਨ ਦੀ ਹਿੰਮਤ ਨਹੀਂ ਕੀਤੀ। ਸਧਾਰਨ ਹਾਲਾਤ ਹੁੰਦੇ ਤਾਂ ਮੀਤਪਾਲ ਵੀ ਗਵਾਹੀਆਂ ਬੰਦ ਕਰਨ ਦਾ ਖਤਰਾ ਮੁੱਲ ਨਾ ਲੈਂਦਾ। ਇਸ ਸਮੇਂ ਕੋਈ ਖਤਰਾ ਨਹੀਂ ਸੀ। ਉਹਨੂੰ ਤਾਂ ਸਮਝ ਹੀ ਹੋਣਾ ਹੀ ਸੀ ਕਿ ਇਨਕੁਆਇਰੀ ਦੇ ਬਾਵਜੂਦ ਵੀ ਉਹਨੂੰ ਸੂਬੇ ਦੇ ਸਭ ਤੋਂ ਵਧੀਆ ਸਨਅਤੀ ਸ਼ਹਿਰ 'ਚ ਕਿਉਂ ਲਾਇਆ ਗਿਆ ਸੀ। ਉਹ ਇੰਨਾ ਬੁੱਧੂ ਨਹੀਂ ਸੀ ਕਿ ਜਸਟਿਸ ਦਾ ਇਸ਼ਾਰਾ ਨਾ ਸਮਝੇ। ਕਾਕਾ ਜੀ ਨੂੰ ਬਰੀ ਕਰਨ 'ਚ ਹੀ ਸਭ ਦਾ ਭਲਾ ਸੀ। ਉਸ ਦਿਨ ਜਵਾਈ ਤਾਂ ਉਹਨੇ ਬਰੀ ਕਰ ਦਿੱਤਾ, ਪਰ ਜੰਗੀਰ ਨੂੰ ਸਜ਼ਾ ਨਾ ਕਰ ਸਕਿਆ। ਜੇ ਜੰਗੀਰ ਗਵਾਹਾਂ ਨੂੰ ਨਹੀਂ ਖਰੀਦ ਸਕਿਆ ਤਾਂ ਉਹਦਾ ਕੀ ਕਸੂਰ? ਜੇ ਉਹਦੇ ਗਵਾਹ ਦੀ ਪਹਿਲੀ ਪੇਸ਼ੀ ਹੀ ਉਹਦੇ ਖਿਲਾਫ਼ ਭੁਗਤ ਗਈ ਤਾਂ ਉਹ ਕੀ ਕਰੇ? ਇੱਕ ਵਾਰ ਫਿਰ ਉਹਨੂੰ ਫੈਸਲਾ ਟਾਲਣਾ ਪਿਆ। ਅਗਲੇ ਦਿਨ ਵੀ ਭੁੱਲੇ ਨਹੀਂ ਸਨ। ਉਹਨਾਂ ਦਿਨਾਂ 'ਚ ਉਹਦਾ ਭਰਾ ਆਇਆ, ਨਾਲ ਇੱਕ ਸੇਠ ਨੂੰ ਲਿਆਇਆ। ਸੇਠ ਨੇ ਕਈ ਸਾਲ ਪਹਿਲਾਂ ਘਿਓ 'ਚ ਗਾਂ ਦੀ ਚਰਬੀ ਮਿਲਾ ਕੇ ਲੋਕਾਂ ਦਾ ਧਰਮ ਭ੍ਰਿਸ਼ਟ ਕੀਤਾ ਸੀ, ਅਤੇ ਜਦੋਂ ਇਹ ਗੱਲ ਲੋਕਾਂ ਨੂੰ ਪਤਾ ਲੱਗੀ ਤਾਂ ਸਾਰੇ ਦੇਸ਼ 'ਚ ਤਹਿਲਕਾ ਮੱਚ ਗਿਆ। ਜਲਸੇ ਹੋਏ, ਜਲੂਸ ਨਿਕਲੇ, ਪਾਰਲੀਮੈਂਟ ਅਤੇ ਅਸੈਂਬਲੀਆਂ 'ਚ ਜ਼ੋਰਦਾਰ ਭਾਸ਼ਣ ਹੋਏ, ਧੜਾ ਧੜ ਘਿਓ ਦੇ ਸੈਂਪਲ ਭਰੇ ਗਏ। ਸੇਠ ਨੂੰ ਦੇਸ਼ ਦੀ ਸੁਰੱਖਿਆ ਲਈ ਬਣੇ ਕਾਨੂੰਨ ਅਧੀਨ 2 ਸਾਲ ਅੰਦਰ ਰੱਖਿਆ ਗਿਆ। ਇਹ ਗੱਲਾਂ ਮਿਸਲ ਦੱਸਦੀ ਸੀ, ਸੇਠ ਕੁਝ ਹੋਰ ਕਹਿੰਦਾ ਸੀ। ਇਹ ਸਾਰਾ ਹੱਲਾ ਗੁੱਲਾ ਝੂਠਾ ਸੀ। ਚਰਬੀ ਬਰਾਮਦ ਕਰਨ ਦਾ ਉਸ ਕੋਲ ਲਾਇਸੈਂਸ ਸੀ, ਇੱਕ ਕੇਂਦਰੀ ਮੰਤਰੀ ਨੇ ਲੈ ਕੇ ਦਿੱਤਾ ਸੀ। ਛੋਟੇ ਹੁੰਦੇ ਉਹ ਤੇ ਮੰਤਰੀ ਇੱਕੋ ਕਾਰਖਾਨੇ 'ਚ ਕੰਮ ਕਰਦੇ ਰਹੇ ਸੀ। ਮੰਤਰੀ ਸਿਆਸਤ ਦੀਆਂ ਪੌੜੀਆਂ ਚੜ੍ਹਦਾ ਰਿਹਾ ਅਤੇ ਉਹਦੇ ਸਹਾਰੇ ਸੇਠ ਸਰਮਾਏਦਾਰੀ ਦੀਆਂ। ਕਾਗਜ਼ ਪੱਤਰੀ ਚਾਹੇ ਸੇਠ ਹੀ ਮਾਲਕ ਹੁੰਦਾ ਸੀ, ਅਸਲ 'ਚ ਅੱਧ ਦਾ ਹਿੱਸੇਦਾਰ ਹੁੰਦਾ ਸੀ। ਹਿਸਾਬ ਕਿਤਾਬ 'ਚ ਉਹਨੂੰ ਥੋੜ੍ਹਾ ਜਿਹਾ ਸ਼ੱਕ ਕਾਹਦਾ ਹੋਇਆ, ਉਹਨੇ ਸੇਠ ਦੇ ਪੁੱਠੇ ਦਿਨ ਲਿਆ ਦਿੱਤੇ। ਸਾਰੇ ਦੰਗੇ ਫਸਾਦ ਉਹਦੇ ਇਸ਼ਾਰੇ 'ਤੇ ਹੋਏ। ਸੇਠ ਦੀ ਚੰਗੀ ਕਿਸਮਤ ਨੂੰ ਹੁਣ ਵਾਵ ਰੋਲਾ ਲੰਘ ਚੁੱਕਾ ਹੈ। ਮੰਤਰੀ ਵੀ ਗੱਦੀ ਗਵਾ ਕੇ ਦਰ ਦਰ ਦੀਆਂ ਠੋਕਰਾਂ ਖਾਂਦਾ, ਬਾਕੀ ਸਾਰੇ ਕੇਸਾਂ 'ਚੋਂ ਬਰੀ ਹੋ ਚੁੱਕਾ, ਬਸ ਇਹੋ ਬਾਕੀ ਹੈ। ਭਰਾ ਨੇ ਅੰਦਰ ਵੜ ਕੇ ਸਮਝਾਇਆ, ਸੇਠ ਸੁਪਰੀਮ ਕੋਰਟ ਦੇ ਉੱਚ ਕੋਟੀ ਦੇ ਕਿਸੇ ਵੀ ਵਕੀਲ ਤੋਂ ਫੈਸਲਾ ਲਿਖਵਾ ਕੇ ਲਿਆਇਆ। ਸੇਠ ਬਰੀ ਕਰਨ ਲਈ ਸੈਂਕੜੇ ਨੁਕਤੇ ਜਿਸ 'ਚ ਦਰਜ ਸਨ, ਫੈਸਲੇ ਦੇ ਨਾਲ ਹੀ ਡੀਲਕਸ ਮਾਰੂਤੀ ਕਾਰ ਦੇ ਕਾਗਜ਼ ਵੀ ਹਨ। ਮੀਤਪਾਲ ਤੋਂ ਭਰਾ ਦੀ ਮੋੜੀ ਨਾ ਗਈ, ਅੱਖਾਂ ਮੀਟ ਕੇ ਉਹਨੇ ਫੈਸਲੇ 'ਤੇ ਦਸਖਤ ਕਰ ਦਿੱਤੇ। ਉਸ ਤਾਰੀਖ 'ਤੇ ਵੀ ਉਹਦੀ ਕਲਮ ਜੰਗੀਰ ਨੂੰ ਸਜ਼ਾ ਸੁਣਾਉਣ ਲਈ ਨਹੀਂ ਸੀ ਚੱਲ ਸਕੀ। ਜੇ ਜੰਗੀਰ ਗਰੀਬੀ ਦਾ ਮਾਰਿਆ ਵਧੀਆ ਵਕੀਲ ਨਹੀਂ ਕਰ ਸਕਿਆ, ਇਸੇ ਬਦਲੇ ਉਹਨੂੰ ਸਜ਼ਾ ਕਿਉਂ? ਨਾਲੇ ਜੰਗੀਰ ਅਤੇ ਮੀਤਪਾਲ 'ਚ ਫਰਕ ਹੀ ਕੀ ਰਹਿ ਗਿਆ ਸੀ ਭਲਾ? ਅੱਜ ਸਭ ਠੀਕ ਠਾਕ ਸੀ। ਹਾਲੇ ਤੱਕ ਕੁਝ ਵੀ ਅਜਿਹਾ ਨਹੀਂ ਸੀ ਵਾਪਰਿਆ ਜਿਹੜਾ ਮੀਤਪਾਲ ਦੀ ਕਲਮ ਨੂੰ ਰੋਕ ਸਕੇ। ਜੰਗੀਰ ਨੇ ਅੰਦਰ ਆਉਣ 'ਚ ਦੇਰ ਕਰ ਦਿੱਤੀ ਸੀ। ਸਮਾਂ ਲੰਘਾਉਣ ਲਈ ਉਹਨੇ ਉਹਨਾਂ ਫੈਸਲਿਆਂ 'ਤੇ ਨਿਗਾਹ ਮਾਰੀ ਜਿਹੜੇ ਉਹਨੇ ਇਸ ਮਹੀਨੇ ਕੀਤੇ ਸੀ। ਸਾਰੇ ਦੇ ਸਾਰੇ ਮੁਲਜ਼ਮ ਬਰੀ ਹੋਏ ਸੀ, ਉਹ ਕੀ ਕਰਦਾ? ਸਾਰੇ ਕੇਸ ਕਮਜ਼ੋਰ ਸਨ। ਅਦਾਲਤ ਅੰਦਰ ਵੜਦੇ ਜੰਗੀਰ ਨੂੰ ਮੀਤਪਾਲ ਨੇ ਗਹੁੰ ਨਾਲ ਤੱਕਿਆ। ਜੰਗੀਰ ਦੀਆਂ ਨਿੱਕੀਆਂ ਨਿੱਕੀਆਂ ਅੱਖਾਂ 'ਚ ਚਮਕ ਸੀ, ਡਰ ਭੈ ਦਾ ਨਿਸ਼ਾਨ ਨਹੀਂ ਸੀ। ਟਾਕੀਆਂ ਵਾਲੇ ਕੱਪੜੇ ਭਾਵੇਂ ਪਹਿਲਾਂ ਵਾਲੇ ਹੀ ਸੀ ਪਰ ਸਾਫ਼ ਸੁਥਰੇ। ਇਸ ਵਾਰ ਜੇਬ 'ਚ ਬਟੂਆ ਵੀ ਸੀ। ਮੁਨਸ਼ੀ ਅਰਦਲੀਆਂ ਨੂੰ ਖੁਸ਼ ਕਰਨ ਦੀ ਤਿਆਰੀ ਕਰਕੇ ਆਇਆ ਲੱਗਦਾ ਸੀ। ਉਹਨਾਂ ਖੂਬ ਸਬਜ਼ ਬਾਗ ਦਿਖਾਏ ਹੋਣੇ ਨੇ। ਜਦੋਂ 50-50 ਲੱਖ ਦੇ ਗਬਨ ਬਰੀ ਹੋ ਗਏ, ਉਹਦੇ ਹਜ਼ਾਰਾਂ ਨੂੰ ਕਿਹਨੇ ਪੁੱਛਣਾ ਸੀ? ਜੰਗੀਰ ਦੀਆਂ ਅੱਖਾਂ 'ਚ ਲਟਕੇ ਇਨਸਾਫ਼ ਮਿਲਣ ਦੇ ਸੁਪਨੇ ਮੀਤਪਾਲ ਤੋਂ ਬਹੁਤੀ ਦੇਰ ਨਾ ਤੱਕੇ ਗਏ। ਚੋਰਾਂ ਵਾਂਗ ਨਿਗਾਹ ਚੁਰਾ ਕੇ ਉਹਨੇ ਵਕੀਲ ਵੱਲ ਤੱਕਿਆ। ਜੁਰਮਾਨੇ ਲਈ ਪੈਸੇ, ਜ਼ਮਾਨਤ ਲਈ ਬੰਦੇ ਲੈ ਕੇ ਆਇਆ, ਉਹਨੇ ਵਕੀਲ ਨੂੰ ਪੁੱਛਿਆ, ਜਿਹੜਾ ਬਿਨਾਂ ਮਤਲਬ ਕਾਗਜ਼ਾਂ ਦੀ ਫੋਲਾ ਫਰਾਲੀ ਕਰਕੇ ਆਪਣੇ ਆਪ ਨੂੰ ਮਸਰੂਫ਼ ਦਿਖਾਉਣ ਦਾ ਯਤਨ ਕਰ ਰਿਹਾ ਸੀ। ਜੰਗੀਰ ਨੂੰ ਤਾਂ ਕੁਝ ਸਮਝ ਨਾ ਆਈ, ਪਰ ਫੈਸਲਾ ਸੁਣਦਿਆਂ ਹੀ ਵਕੀਲ ਦੇ ਚਿਹਰੇ 'ਤੇ ਪਲਿਤਨ ਛਾ ਗਈ। ਕੀ ਕਰੀਏ ਵਕੀਲ ਸਾਹਿਬ, ਅਸੀਂ ਤਾਂ ਕਾਗਜ਼ ਦੇਖ ਕੇ ਫੈਸਲਾ ਕਰਨਾ ਹੁੰਦਾ, ਇੱਕ ਗੱਲ ਵੀ ਇਹਦੇ ਹੱਕ 'ਚ ਹੁੰਦੀ ਤਾਂ ਮੈਂ ਇਹਨੂੰ ਜ਼ਰੂਰ ਬਰੀ ਕਰ ਦਿੰਦਾ। ਸਹੁਰੇ ਦੇ ਖਿਲਾਫ਼ ਸਬੂਤ ਬੜੇ ਠੋਸ ਨੇ। ਇੰਨੀ ਕੁ ਸਫਾਈ ਪੇਸ਼ ਕਰ ਉਹਨੇ ਨੀਵੀਂ ਪਾ ਲਈ। 3 ਸਾਲ ਦੀ ਸਖ਼ਤ ਸਜ਼ਾ ਦਾ ਹੁਕਮ ਲਿਖ ਕੇ ਸਿਰਫ ਰੀਡਰ ਨੂੰ ਫੜਾ ਦਿੱਤਾ। ਅਗਲੀ ਕਾਰਵਾਈ ਉਹ ਕਰੇ। ਆਪਣੇ ਮੂੰਹੋਂ ਜੰਗੀਰ ਨੂੰ ਸਜ਼ਾ ਸੁਣਾਉਣ ਦੀ ਉਸ ਵਿੱਚ ਹਿੰਮਤ ਨਹੀਂ ਸੀ। ਅਗਲੀ ਮਿੰਨੀ ਕਹਾਣੀ ਹੈ ਕੰਜਰਖਾਨਾ। ਘੁਸਮੁੱਸਾ ਹੋ ਚੁੱਕਾ ਸੀ। ਸਰਕਾਰੀ ਵਕੀਲ ਦਾ ਸਕੂਟਰ 80 ਦੀ ਸਪੀਡ 'ਤੇ ਥਾਣੇ ਵੱਲ ਦੌੜ ਰਿਹਾ ਸੀ। ਮੈਨੂੰ ਦਾਲ 'ਚ ਕਾਲਾ ਕਾਲਾ ਲੱਗਾ। ਬੜੀ ਕਾਹਲ 'ਚ ਹੈ, ਸੁੱਖ ਤਾਂ ਹੈ, ਨਾ ਚਾਹੁੰਦੇ ਹੋਏ ਵੀ ਮੈਂ ਉਹਨੂੰ ਰੋਕ ਕੇ ਪੁੱਛਿਆ। ਥਾਣੇ ਤਾਂ ਸਰਕਾਰੀ ਵਕੀਲ ਦਾ ਮੱਕਾ ਹੁੰਦਾ ਹੈ, ਘੁੱਟ ਪੀਣੀ ਹੈ ਤਾਂ ਬੈਠ ਪਿੱਛੇ। ਉਹਦੀਆਂ ਗੱਲਾਂ ਤੋਂ ਲੱਗਦਾ ਸੀ ਉਹ ਡਾਢਾ ਖੁਸ਼ ਸੀ। ਕੋਈ ਪਾਰਟੀ ਸ਼ਾਰਟੀ ਹੈ? ਆਹੋ, ਥਾਣੇਦਾਰ ਦੇ ਮੁੰਡੇ ਦਾ ਜਨਮ ਦਿਨ ਆ। ਤਕੜਾ ਹੀ ਸ਼ਗਨ ਦੇਣਾ ਹੋਊ, ਨੋਟਾਂ ਨਾਲ ਜੇਬ ਭਰ ਰੱਖੀ ਹੈ।
ਨਹੀਂ ਨਹੀਂ ਅਜੇ ਕੋਈ ਫਾਰਮੈਲਿਟੀ ਨਹੀਂ। ਘੁੱਟ ਲੱਗੀ ਹੋਵੇ ਤਾਂ ਹੀ ਤਾਸ਼ ਖੇਡਣ ਦਾ ਮਜ਼ਾ ਆਉਂਦਾ। ਚਾਰ ਪੈਸੇ ਜਿੱਤਣੇ ਹੋਣੇ ਤਾਂ ਨੋਟਾਂ ਨਾਲ ਜੇਬ ਭਰੀ ਹੋਣੀ ਜ਼ਰੂਰੀ ਹੈ। ਭਵਿੱਖ ਦੀ ਕਲਪਨਾ ਕਰਦੇ ਸਰਕਾਰੀ ਵਕੀਲ ਦੀਆਂ ਅੱਖਾਂ ਚਮਕ ਉੱਠੀਆਂ। ਜੂਏ ਪਿੱਛੋਂ ਮੈਂ ਵਿਅੰਗ ਕੀਤਾ। ਫੇਰ ਮੌਜ ਮੇਲਾ। ਥਾਣੇਦਾਰ ਨੇ ਲੁਧਿਆਣੇ ਵਾਲੀ ਸ਼ਬਨਮ ਬੁਲਾਈ ਹੈ। 5,000 ਲੈਂਦੀ ਹੈ ਇੱਕ ਰਾਤ ਦਾ। ਗਲੋਟੇ ਅਰਗੀ ਆ, ਦੇਖਦੇ ਨਸ਼ਾ ਚੜ੍ਹ ਜਾਂਦਾ। ਸ਼ਬਨਮ ਦਾ ਨਾਂ ਹੋਠਾਂ 'ਤੇ ਆਉਂਦੀ ਹੈ ਉਸ ਅੰਦਰ ਧੁਰ ਧੁੜੀ ਛਿੜ ਗਈ। ਉਹ ਭੁੱਲ ਭੁਲਾ ਗਿਆ ਕਿ ਉਹਨੇ ਮੈਨੂੰ ਵੀ ਨਾਲ ਚੱਲਣ ਦੀ ਪੇਸ਼ਕਸ਼ ਕੀਤੀ ਸੀ। ਉਹਦਾ ਸਕੂਟਰ ਮੁੜ ਹਵਾ ਨਾਲ ਗੱਲਾਂ ਕਰਨ ਲੱਗਾ। ਮੈਨੂੰ ਬੁੱਤ ਬਣੇ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਥਾਣੇ ਜਾ ਰਿਹਾ ਜਾਂ ਕੰਜਰਖਾਨੇ। ਅਗਲੀ ਛੋਟੀ ਕਹਾਣੀ ਹੈ ਸੱਚਾ ਸੌਦਾ। ਬੱਸ ਵਿੱਚ ਬੇਹੱਦ ਭੀੜ ਸੀ। ਇੱਕ ਵਾਰ ਮਨ ਕੀਤਾ ਵਾਪਸ ਮੁੜ ਜਾਵਾਂ। ਅੱਗੇ ਵੀ ਸੈਂਕੜੇ ਵਾਰ ਇੰਟਰਵਿਊ 'ਤੇ ਗਿਆ। ਨਾ ਪਹਿਲਾਂ ਨੌਕਰੀ ਮਿਲੀ ਸੀ ਨਾ ਹੁਣ ਮਿਲਣੀ ਸੀ। ਜਲਦੀ ਮੈਂ ਉਹ ਓਵਰਏਜ ਹੋਣ ਵਾਲਾ ਇਹ ਸੋਚ ਕੇ ਬੱਸ ਚੜ੍ਹਨ ਦੀ ਹਿੰਮਤ ਬਟੋਰ ਹੀ ਲਈ। ਨੌਕਰੀ ਮਿਲਣ ਦਾ ਇਹ ਆਖਰੀ ਮੌਕਾ ਸੀ। ਸਿਫਾਰਸ਼ੀ ਚਿੱਠੀਆਂ ਨਾਲ ਮੈਂ ਬਟੂਆ ਭਰ ਲਿਆ, ਸ਼ਾਇਦ ਕੋਈ ਕੰਮ ਆ ਹੀ ਜਾਏ। ਮੇਰੇ ਬੱਸ 'ਚ ਚੜ੍ਹਦਿਆਂ ਚੀਕ ਚਿਹਾੜਾ ਪੈ ਗਿਆ, ਜੇਬ ਕਤਰੀ, ਕੁੱਟੋ, ਮਾਰੋ। 75 ਲੋਕਾਂ ਨੇ ਆਪਣੀਆਂ ਆਪਣੀਆਂ ਜੇਬਾਂ ਟਟੋਲੀਆਂ। ਮੈਂ ਬੇਫਿਕਰ ਸੀ, ਮੇਰੀ ਜੇਬ 'ਚ ਤਾਂ ਸਾਰੇ 20 ਰੁਪਏ ਸੀ। ਮੈਂ ਸੁਣ ਰੱਖਿਆ ਸੀ ਜੇਬ ਕਤਰੇ ਤਾਂ ਦੂਰੇ ਨੋਟ ਸੁੰਘ ਲਿਆ ਕਰਦੇ ਆ, ਮੇਰੀ ਜੇਬ ਨੂੰ ਕਿਸ ਬੇਵਕੂਫ਼ ਨੇ ਹੱਥ ਲਾਉਣਾ। ਸਿਫਾਰਸ਼ੀ ਚਿੱਠੀਆਂ ਨੋਟਾਂ ਨਾਲੋਂ ਘੱਟ ਕੀਮਤੀ ਨਹੀਂ। ਸੁਭਾਵਕ ਹੀ ਮੇਰਾ ਹੱਥ ਵੀ ਜੇਬ 'ਤੇ ਚਲਾ ਗਿਆ ਅਤੇ ਮੇਰਾ ਹੀ ਬਟੂਆ ਗਾਇਬ ਸੀ। ਭੀੜ ਨੂੰ ਲਤਾੜਦਾ ਮੈਂ ਬੱਸ 'ਚੋਂ ਉਤਰ ਗਿਆ। ਇੱਕ ਕਾਲੀ ਕਲੋਟੀ ਜੀ ਤਾਮਿਲ ਔਰਤ, ਜਿਹੜੀਆਂ ਹੱਡੀਆਂ ਦੇ ਪਿੰਜਰ ਤੋਂ ਵੱਧ ਕੁਝ ਵੀ ਨਹੀਂ ਸੀ, ਜ਼ਮੀਨ 'ਤੇ ਢੇਰ ਹੋਈ ਪਈ ਸੀ। ਸਾਰੀ ਭੀੜ ਉਹਦੇ ਛੱਤਰਪੌਲਾ ਕਰ ਰਹੀ ਸੀ। ਉਹ ਨੌਜਵਾਨ ਜਿਹਦੇ ਹੱਥ 'ਚ ਮੇਰਾ ਬਟੂਆ ਸੀ, ਠੁੱਡਿਆਂ ਦਾ ਮੀਂਹ ਵਰਸਾ ਰਿਹਾ ਸੀ। ਜੇਬ ਕਤਰੀ ਹੌਂਕ ਰਹੀ ਸੀ। ਗੋਦ ਚੁੱਕਿਆ ਬੱਚਾ ਪਰਾਂ 'ਚ ਡਿੱਗਾ ਸੀ। ਉਹ ਲਗਾਤਾਰ ਚੀਕੀ ਜਾ ਰਿਹਾ ਸੀ, ਸਾਲੀ ਮਕਰ ਕਰਦੀ ਹੈ। ਜਦੋਂ ਜੇਬ ਕਤਰੀ ਬੇਸੁੱਧ ਹੋ ਗਈ ਤਾਂ ਨੌਜਵਾਨ ਨੇ ਆਖਰੀ ਠੁੱਡਾ ਮਾਰਿਆ ਅਤੇ ਹਿੱਕ ਫੁਲਾ ਕੇ ਮੇਰੇ ਵੱਲ ਤੱਕਿਆ, ਸ਼ਾਇਦ ਕਿਸੇ ਇਨਾਮ ਦੀ ਤਵੱਕੋ ਹੋਵੇ। ਜਦੋਂ ਮੈਂ ਬਟੂਆ ਖੋਲ੍ਹ ਕੇ ਦਿਖਾਇਆ ਤਾਂ ਨੌਜਵਾਨ ਦੇ ਸਿਰ 100 ਘੜਾ ਪਾਣੀ ਪੈ ਗਿਆ। ਨਿੰਮੋ ਝੂਣਾ ਹੋ ਕੇ ਬੱਸ 'ਚ ਜਾ ਚੜਿਆ। ਇਸ ਅਪਸ਼ਗਨ ਤੋਂ ਨੌਕਰੀ ਮਿਲਣ ਦਾ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। 20 ਰੁਪਏ ਬਚਾਉਣ ਦੀ ਨੀਅਤ ਨਾਲ ਮੈਂ ਬੱਸ ਚੜ੍ਹਨ ਦਾ ਇਰਾਦਾ ਤਿਆਗ ਦਿੱਤਾ। ਬੱਸ ਤੁਰ ਗਈ। ਭੀੜ ਖਿੰਡ ਗਈ। ਉਸੇ ਤਰ੍ਹਾਂ ਮੁੱਧੇ ਮੂੰਹ ਪਈ ਸੀ। ਬੱਚਾ ਰੋ ਰੋ ਹੰਭ ਚੁੱਕਾ ਸੀ। ਉਹਦੀ ਗਰਦਨ ਲੁੜਕਣ ਲੱਗੀ ਸੀ, ਪਰ ਜੇਬ ਕਤਰੀ ਨੂੰ ਉਹਦੀ ਕੋਈ ਫਿਕਰ ਨਹੀਂ ਸੀ। ਪਹਿਲਾਂ ਮੈਨੂੰ ਲੱਗਾ ਉਹ ਬਹਾਨੇ ਕੱਢਦੀ ਹੈ, ਮੇਰੇ ਤੁਰ ਜਾਣ ਨੂੰ ਉਡੀਕਦੀ ਹੈ, ਪਰ ਉਹਦੇ ਸਫੈਦ ਹੁੰਦੇ ਜਾ ਰਹੇ ਚਿਹਰੇ 'ਚੋਂ ਮੈਨੂੰ ਕੋਈ ਬਨਾਵਟ ਨਜ਼ਰ ਨਾ ਆਈ। ਹਿੰਮਤ ਬਟੋਰ ਕੇ ਮੈਂ ਉਹਨੂੰ ਖੜ੍ਹਾ ਕੀਤਾ, ਪਾਣੀ ਪਿਆ ਕੇ ਹੋਸ਼ 'ਚ ਲਿਆਂਦਾ। ਹੋਸ਼ 'ਚ ਆਉਂਦਿਆਂ ਹੀ ਉਹ ਨਾਲੇ ਬਿਲਕਣ ਲੱਗੀ, ਨਾਲੇ ਮੇਰੇ ਪੈਰੀਂ ਪੈਣ ਲੱਗੀ। ਉਹ ਡਰ ਰਹੀ ਸੀ ਕਿਧਰੇ ਮੈਂ ਉਹਨੂੰ ਥਾਣੇ ਨਾ ਫਸਾ ਦੇਵਾਂ। ਬੱਚੇ ਦੇ ਸਿਰ 'ਤੇ ਹੱਥ ਰੱਖ ਕੇ ਆਪਣੀ ਸੱਚੀ ਹੋਣ ਦਾ ਯਕੀਨ ਦਵਾ ਰਹੀ ਸੀ, ਆਪਣੀ ਦਰਦ ਭਰੀ ਕਹਾਣੀ ਸੁਣਾ ਰਹੀ ਸੀ। ਉਹ ਕਈਆਂ ਦਿਨਾਂ ਤੋਂ ਭੁੱਖੀ ਸੀ, ਨਾ ਕੰਮ ਮਿਲ ਰਿਹਾ ਸੀ ਨਾ ਭੀਖ। ਭੀਖ ਮੰਗਦੀ ਤਾਂ ਲੋਕ ਕੰਮ ਕਰਕੇ ਖਾਣ ਦਾ ਮਿਹਣਾ ਮਾਰਦੇ, ਕੰਮ ਮੰਗਦੀ ਤਾਂ ਉਹਦੀ ਇੱਜ਼ਤ ਦਾ ਮੁੱਲ ਪੁੱਛਿਆ ਜਾਂਦਾ। ਭੁੱਖੇ ਢਿੱਡ ਨੂੰ ਮੇਰੀ ਜੇਬ 'ਚ ਹੱਥ ਪਾਉਣ ਤੋਂ ਸਿਵਾ ਕੁਛ ਨਹੀਂ ਸੀ ਸੁੱਝਾ। ਮਾੜੀ ਕਿਸਮਤ, ਪਹਿਲੀ ਚੋਰੀ 'ਚ ਹੀ ਫਾਹਾ ਲੱਗਾ ਸੀ। ਜੇ ਮੈਂ ਵੀ ਬੇਰੁਜ਼ਗਾਰ ਨਾ ਹੁੰਦਾ ਤਾਂ ਮੈਨੂੰ ਉਹਦੇ ਹੰਝੂ ਮਗਰਮੱਛ ਵਾਲੇ ਹੰਝੂ ਲੱਗਦੇ। ਮੇਰਾ ਅਤੀਤ ਮੇਰੇ ਸਾਹਮਣੇ ਸੀ, ਬੇਰੁਜ਼ਗਾਰੀ ਤੋਂ ਤੰਗ ਆਇਆ। ਕਈ ਵਾਰ ਮੈਂ ਇਹ ਤੋਂ ਵੀ ਗਾਂਹ ਦੀ ਸੋਚ ਜਾਂਦਾ। ਮੇਰਾ ਹਾਲੇ ਹੱਥ ਪੈਂਦਾ, ਜਦੋਂ ਮੈਨੂੰ ਵੀ ਸਭ ਪਾਸਿਓਂ ਜਵਾਬ ਮਿਲ ਗਿਆ ਤਾਂ। ਇਸ ਪ੍ਰਸ਼ਨ ਦੇ ਉੱਤਰ ਤੋਂ ਬਾਅਦ ਮੈਨੂੰ ਉਸ ਨਾਲ ਕੋਈ ਗਿਲਾ ਨਾ ਰਿਹਾ। ਮੈਂ ਸਹਾਰਾ ਦੇ ਕੇ ਉਹਨੂੰ ਢਾਬੇ 'ਤੇ ਲੈ ਗਿਆ। ਰਜਵੀਂ ਰੋਟੀ ਖਵਾਉਣ ਦੇ ਪੈਸੇ ਦੇ ਕੇ ਵਾਪਸ ਮੁੜਦਿਆਂ ਮੈਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਮੈਂ ਬਾਬੇ ਨਾਨਕ ਵਾਲਾ ਸੱਚਾ ਸੌਦਾ ਕਰਕੇ ਮੁੜਿਆ ਹੋਵਾਂ। ਧੰਨਵਾਦ।